ਰਾਣਾ ਸਾਹਿਬ ਕੀ ਮਾਮਲਾ ਸੀਗਾ ਜਿਹੜੇ ਇੱਥੇ ਹੋਈ 12 ਤਰੀਕ ਦੀ ਜਿਹੜੀ ਅਰਲੀ ਮਾਰਨਿੰਗ 4:30 ਵਜੇ ਜਿਹੜਾ ਹੈਗਾ ਇੱਕ ਇਨਸੀਡੈਂਟ ਥੌਣੀ ਚ ਵਾਪਰਿਆ ਸੀਗਾ ਜਿਹਦੇ 4 ਜਿਹੜੇ ਜਵਾਨ ਸੀਗੇ ਉਹਨਾਂ ਦੀ ਮੌਤ ਹੋ ਗਈ ਸੀਗੀ ਉਹਨਾਂ ਨੂੰ ਮਾਰਤਾ ਸੀ ਕਿਸੇ ਨੇ ਬੰਦਾ ਸੀਗਾ ਮੌਕੇ ਦਾ ਗਵਾਹ ਉਹਨੇ ਇਹ ਅਫਵਾਹ ਉਡਾਈ ਕਿ ਉੱਥੇ ਦੋ ਬੰਦੇ ਸੀਗੇ ਜਿਨ੍ਹਾਂ ਨੇ ਕੁੜਤੇ ਪਜਾਮੇ ਪਾਏ ਹੋਏ ਨੇ ਉਹਨਾਂ ਦੇ ਕੋਲ ਵੈਪਨ ਇਨਸਾਸ ਰਾਈਫਲ ਹੈਗੀ ਹੈ ਤੇ ਨਾਲ ਪਰਸਾ ਹੈਗਾ ਉਸ ਤੋਂ ਬਾਅਦ ਆਰਮੀ ਤੇ ਸਾਡਾ ਸਾਂਝਾ ਜਿਹੜਾ ਹੈਗਾ ਆਪਰੇਸ਼ਨ ਸਰਚ ਆਪਰੇਸ਼ਨ ਵੀ ਚਲਾਇਆ ਤੇ ਤਫਤੀਸ਼ ਜਿਹੜੀ ਹੈਗੀ ਆਪਾਂ ਸਟਾਰਟ ਕੀਤੀ ਨਾਲ ਨਾਲ ਆਰਮੀ ਦੀ ਕੋਰਟ ਆਫ ਇਨਕੁਆਇਰੀ ਵੀ ਚੱਲ ਰਹੀ ਸੀਗੀ ਤੇ ਇਸ ਸਿਲਸਿਲੇ ਵਿੱਚ ਜਿਹੜਾ ਜਦੋਂ ਆਪਾਂ ਤਫਤੀਸ਼ ਕੀਤੀ ਜਿਹੜੇ ਸ਼ੱਕੀ ਬੰਦੇ ਸੀਗੇ ਉਹਨਾਂ ਨੂੰ ਬੁਲਾ ਕਰਕੇ ਪੁੱਛਗਿੱਛ ਕੀਤੀ ਕੁਝ ਇੱਕ ਦਿਨ ਪਹਿਲਾਂ ਵੈਪਨ ਚੋਰੀ ਕੀਤਾ ਸੀਗਾ ਕੁਝ ਕਾਰਤੂਸ ਚੋਰੀ ਕੀਤੇ ਸੀਗੇ ਔਰ ਜਿਸ ਦਿਨ ਇਹਨੇ ਘਟਨਾ ਨੂੰ ਅੰਜਾਮ ਦਿੱਤਾ ਇਹਨੇ ਪੂਰੀ ਮੈਗਜ਼ੀਨ ਜਿਹੜੀ ਹੈਗੀ ਹੈ ਪਹਿਲਾ ਰਾਊਂਡ ਇਹਦਾ ਮਿਸਫਾਇਰ ਹੋ ਗਿਆ ਉਸ ਤੋਂ ਬਾਅਦ 19 ਰਾਊਂਡ ਇਹਨੇ ਪੂਰੇ ਦੇ ਪੂਰੇ ਉੱਥੇ ਹੀ ਉਹਨਾਂ 4 ਬੰਦਿਆਂ ਦੇ ਇਸਤੇਮਾਲ ਕਰਦੇ ਜਿਹਦੇ ਦੇ ਅੰਦਰ ਰੰਜਿਸ਼ ਸੀਗੀ ਕਿਉਂਕਿ ਕੋਈ ਬੰਦਾ ਇੱਕ ਗੋਲੀ ਮਾਰਦਾ ਹੈ ਦੋ ਗੋਲੀ ਮਾਰਦਾ ਹੈਗਾ ਇਹਨੇ 8 ਗੋਲੀਆਂ ਇੱਕ ਕਮਰੇ 'ਚ 11 ਗੋਲੀਆਂ ਇੱਕ ਕਮਰੇ 'ਚ ਚਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਬਾਰਾਂ ਅਪ੍ਰੈਲ ਦੀ ਸਵੇਰ ਨੂੰ ਭਾਰਤੀ ਫੌਜ ਦੀ ਸਭ ਤੋਂ ਵੱਡੀ ਛਾਉਣੀ ਮੰਨੀ ਜਾਂਦੀ ਬਠਿੰਡਾ ਦੇ ਵਿੱਚ ਗੋਲੀਆਂ ਚੱਲਦੀਆਂ ਇਸ ਗੋਲੀਕਾਂਡ ਦੇ ਵਿੱਚ 4 ਫੌਜੀ ਜਵਾਨਾਂ ਦੀ ਮੌਤ ਹੋ ਜਾਂਦੀ ਹੈ 3 ਦਿਨ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤੇ ਅਖੀਰ ਕਾਤਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਂਦਾ ਅੱਜ ਇਸ ਮਾਮਲੇ ਨੂੰ ਲੈ ਕੇ ਐਸਐਸਪੀ ਅਤੇ ਫੌਜ ਦੇ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡਾ ਖੁਲਾਸਾ ਕੀਤਾ ਗਿਆ ਸਾਡੇ ਨਾਲ ਐਸਐਸਪੀ ਗੁਲਨੀਤ ਸਿੰਘ ਖਾਣਾ ਮੌਜੂਦ ਹੈ ਖਾਣਾ ਸਾਹਿਬ ਕੀ ਮਾਮਲਾ ਸੀਗਾ ਜਿਹੜੇ ਇੱਥੇ ਹੋਏ ਜਿਵੇਂ ਤੁਸੀਂ ਦੱਸਿਆ 12 ਤਰੀਕ ਦੀ ਜਿਹੜੀ ਅਰਲੀ ਮਾਰਨਿੰਗ 4:30 ਵਜੇ ਜਿਹੜਾ ਹੈਗਾ ਇੱਕ ਇਨਸੀਡੈਂਟ ਛਾਉਣੀ 'ਚ ਵਾਪਰਿਆ ਸੀਗਾ ਜਿਹਦੇ 4 ਜਿਹੜੇ ਜਵਾਨ ਸੀਗੇ ਉਹਨਾਂ ਦੀ ਮੌਤ ਹੋ ਗਈ ਸੀਗੀ ਉਹਨਾਂ ਨੂੰ ਮਾਰਤਾ ਸੀ ਕਿਸੇ ਨੇ ਉਸ ਤੋਂ ਬਾਅਦ ਜਿਹੜਾ ਇੱਕ ਬੰਦਾ ਸੀਗਾ ਮੌਕੇ ਦਾ ਗਵਾਹ ਉਹਨੇ ਇਹ ਅਫਵਾਹ ਉਡਾਈ ਕਿ ਉੱਥੇ ਦੋ ਬੰਦੇ ਸੀਗੇ ਜਿਨ੍ਹਾਂ ਨੇ ਕੁੜਤੇ ਪਜਾਮੇ ਪਾਏ ਹੋਏ ਨੇ ਉਹਨਾਂ ਦੇ ਕੋਲ ਵੈਪਨ ਇਨਸਾਸ ਰਾਈਫਲ ਹੈਗੀ ਹੈ ਅਤੇ ਨਾਲ ਫਰਸਾ ਹੈਗਾ ਔਰ ਉਹ ਇਸ ਘਟਨਾ ਤੋਂ ਕਰਨ ਤੋਂ ਬਾਅਦ ਜਿਹੜਾ ਹੈਗਾ ਜੰਗਲ ਵੱਲ ਨੂੰ ਭੱਜ ਗਿਆ ਉਸ ਤੋਂ ਬਾਅਦ ਆਰਮੀ ਅਤੇ ਸਾਡਾ ਸਾਂਝਾ ਜਿਹੜਾ ਹੈਗਾ ਆਪਰੇਸ਼ਨ ਸਰਚ ਆਪਰੇਸ਼ਨ ਵੀ ਚਲਾਇਆ ਫਿਰ ਤਫਤੀਸ਼ ਵੀ ਜਿਹੜੀ ਹੈਗੀ ਆਪਾਂ ਸਟਾਰਟ ਕੀਤੀ ਨਾਲ ਨਾਲ ਆਰਮੀ ਦੀ ਕੋਰਟ ਆਫ ਇਨਕੁਆਇਰੀ ਵੀ ਚੱਲ ਰਹੀ ਸੀਗੀ ਤੇ ਇਸ ਸਿਲਸਿਲੇ ਵਿੱਚ ਜਿਹੜਾ ਜਦੋਂ ਆਪਾਂ ਤਫਤੀਸ਼ ਕੀਤੀ ਜਿਹੜੇ ਸ਼ੱਕੀ ਬੰਦੇ ਸੀਗੇ ਉਹਨਾਂ ਨੂੰ ਬੁਲਾ ਕਰਕੇ ਪੁੱਛਗਿੱਛ ਕੀਤੀ ਦੈਨ ਵੀ ਗੋਟ ਟੂ ਨੋ ਕਿ ਜਿਹੜਾ ਦੇਸਾਈ ਮੋਹਨ ਕਰਕੇ ਜਿਹੜਾ ਨਾਲ ਹੀ ਇਹਨਾਂ ਦਾ ਮੁੰਡਾ ਸੀਗਾ ਤੈਨਾਤ ਸੀਗਾ ਉਸ ਪੋਸਟਿੰਗ ਤੇ ਕੁਝ ਪਰਸਨਲ ਰੰਜਿਸ਼ ਜਿਹੜੀ ਉਹ ਰੱਖਦਾ ਸੀਗਾ ਉਹਦੇ ਕਰਕੇ ਇਹਨੇ ਇਹ ਘਟਨਾ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਸੀ ਜਿਹਦੇ ਵਾਸਤੇ ਉਹਨੇ ਕੁਝ ਇੱਕ ਦਿਨ ਪਹਿਲਾਂ ਵੈਪਨ ਚੋਰੀ ਕੀਤਾ ਸੀਗਾ ਕੁਝ ਕਾਰਤੂਸ ਚੋਰੀ ਕੀਤੇ ਸੀਗੇ ਔਰ ਜਿਸ ਦਿਨ ਇਹਨੇ ਘਟਨਾ ਨੂੰ ਅੰਜਾਮ ਦਿੱਤਾ ਇਹਨੇ ਪੂਰੀ ਮੈਗਜ਼ੀਨ ਜਿਹੜੀ ਹੈਗੀ ਹੈ ਪਹਿਲਾ ਰਾਊਂਡ ਇਹਦਾ ਮਿਸਫਾਇਰ ਹੋ ਗਿਆ ਉਸ ਤੋਂ ਬਾਅਦ 19 ਰਾਊਂਡ ਇਹਨੇ ਪੂਰੇ ਦੇ ਪੂਰੇ ਉੱਥੇ ਹੀ ਉਹਨਾਂ 4 ਬੰਦਿਆਂ ਤੇ ਇਸਤੇਮਾਲ ਕਰਦੇ ਵਿਚ ਸ਼ੋਜ਼ ਕਿ ਇੱਕ ਕਿੰਨੀ ਜਿਹੜੀ ਹੈਗੀ ਇਹਦੇ ਅੰਦਰ ਰੰਜਿਸ਼ ਸੀਗੀ ਕਿਉਂਕਿ ਕੋਈ ਬੰਦਾ ਇੱਕ ਗੋਲੀ ਮਾਰਦਾ ਹੈ ਦੋ ਗੋਲੀ ਮਾਰਦਾ ਹੈਗਾ ਇਹਨੇ 8 ਗੋਲੀਆਂ ਇੱਕ ਕਮਰੇ 'ਚ 11 ਗੋਲੀਆਂ ਇੱਕ ਕਮਰੇ ਚਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ ਅੱਛਾ ਇਹਦੇ 'ਚ ਸਰ ਕੁਛ ਕੀ ਕਾਰਨ ਕੁਛ ਸਾਹਮਣੇ ਆਏ ਕੀ ਕਾਰਨ ਸੀ ਜੋ ਦੱਸਣਯੋਗ ਹੈਗੇ ਆ ਮੀਡੀਆ ਦੇ ਸਾਹਮਣੇ ਜਾਂ ਜਨਤਕ ਤੱਕ ਦੇਖੋ ਜੀ ਇਹ ਤਫਤੀਸ਼ ਦਾ ਵਿਸ਼ਾ ਹੈਗਾ ਤਫਤੀਸ਼ ਸਾਡੀ ਹਜੇ ਜਾਰੀ ਹੈਗੀ ਹੈ ਮੈਡੀਕਲ ਵਗੈਰਾ ਵੀ ਆਪਾਂ ਕਰਾਵਾਂਗੇ ਬਾਕੀ ਹੋਰ ਵੀ ਜਿਹੜੇ ਹੈਗੇ ਨੇ ਰੀਜ਼ਨਸ ਹੈਗੇ ਮੋਬਾਈਲ ਫੋਰੈਂਸਿਕਸ ਹੈਗੀ ਉਹ ਸਾਰਾ ਕੁਝ ਕਰਾਂਗੇ ਔਰ ਉਸ ਤੋਂ ਬਾਅਦ ਜੋ ਡੁੰਗਿਆਈ ਤੋਂ ਤਫਤੀਸ਼ ਕਰਨ ਤੋਂ ਬਾਅਦ ਜੋ ਸਿੱਟਾ ਹੁੰਦਾ ਹੈਗਾ ਉਹ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ ਅੱਛਾ ਇਸ ਮਾਮਲੇ ਦੇ ਵਿੱਚ ਕੋਈ ਤੁਹਾਨੂੰ ਲੱਗਾ ਹੋਵੇ ਕੋਈ ਹੋਰ ਜਿਹੜੇ ਕਿਸੇ ਬੰਦੇ ਦੀ ਭੂਮਿਕਾ ਸ਼ੱਕੀ ਪਾਈ ਗਈ ਹੋਵੇ ਕਿਸੇ ਨੇ ਸਹਿਯੋਗ ਕੀਤਾ ਹੋਵੇ ਦਸਾਈ ਮੋਨ ਦਾ ਨਹੀਂ ਹਜੇ ਤੱਕ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਹੈ ਇਹ 6 ਬੰਦੇ ਇੱਕ ਪੋਸਟ ਤੇ ਤੈਨਾਤ ਸੀਗੇ ਉਹਨਾਂ ਵਿੱਚ 4 ਬੰਦਿਆਂ ਦੀ ਮੌਤ ਹੋ ਗਈ ਹੈ ਇੱਕ ਬੰਦਾ ਜਿਹੜਾ ਆਪਾਂ ਅਰੈਸਟ ਕਰ ਲਿਆ ਹੈਗਾ ਜਿਹੜਾ ਇੱਕ ਬੰਦਾ ਹੈਗਾ ਉਹ ਵੱਖਰੇ ਕਮਰੇ 'ਚ ਥੱਲੇ ਰਹਿੰਦਾ ਹੁੰਦਾ ਸੀਗਾ ਜਿਹਦੇ ਕਮਰੇ ਨੂੰ ਇਹਨੇ ਬਾਹਰੋਂ ਲੌਕ ਕਰਤਾ ਸੀਗਾ ਇਟ ਮੀਨਸ ਕਿ ਜਿਹੜਾ ਉਹ ਬੰਦਾ ਜਿਹਨੂੰ ਇਹਨੇ ਬਾਹਰੋਂ ਲੌਕ ਕੀਤਾ ਸੀਗਾ ਉਹਦੇ ਨਾਲ ਇਹਦੀ ਕੋਈ ਰੰਜਿਸ਼ ਨਹੀਂ ਸੀਗੀ ਜੀ ਅੱਛਾ ਲਾਸਟ ਵਨ ਸਰ ਇੱਕ 2 ਦਿਨ ਪਹਿਲਾਂ ਜਿਹੜੀ ਇੱਕ ਚਰਚਾ ਜਿਹੜਾ ਐਸਜੀਐਫ ਹੈ ਦਾ ਗੁਰਪਤਮਨ ਸਿੰਘ ਪੰਨੂ ਹੈਗੇ ਆ ਉਹਨਾਂ ਵੱਲੋਂ ਇੱਕ ਜ਼ਿੰਮੇਵਾਰੀ ਲਈ ਗਈ ਹੈ ਬੇਸਿਕਲੀ ਜਿਹੜੀ ਇਨਵੈਸਟੀਗੇਸ਼ਨ ਤੋਂ ਸਾਹਮਣੇ ਆ ਗਿਆ ਕਿ ਪਰਸਨਲ ਰੰਜਿਸ਼ ਦਾ ਮਾਮਲਾ ਸੀ ਪਰ ਉਸ ਤੁਸੀਂ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਲੈਣੋ ਕਿ ਸਮਾਜ ਦੇ ਵਿੱਚ ਕੀ ਦੇਖੋ ਜੀ ਇਹ ਪਹਿਲਾਂ ਵੀ ਆਪਾਂ ਗੱਲਾਂ ਇਹਨਾਂ ਦੇ ਬਾਰੇ ਕਰਦੇ ਰਹੇ ਹੈਗੇ ਆ ਦੇ ਆਰ ਓਪਰਚੁਨਿਸਟ ਇਹਨਾਂ ਨੂੰ ਦਿਖਾਈ ਦਿੰਦਾ ਜਿੱਥੋਂ 4 ਨੰਬਰ ਬਣਾ ਲਈਏ ਫੰਡਿੰਗ ਇਕੱਠੀ ਕਰ ਲਈਏ ਬਸ ਇਹੀ ਇਹਨਾਂ ਦਾ ਸਿਲਸਿਲਾ ਹੈਗਾ ਬਾਹਰ ਬੈਠੇ ਹੋਏ ਨੇ ਇੱਥੇ ਦੀ ਜਨਤਾ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੇ ਹੈਗੇ ਨੇ ਉਹਨਾਂ ਦੇ ਅੰਦਰ ਮਤਲਬ ਇਨਸਟੀਗੇਟ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੁਸੀਂ ਦੇਖ ਲਿਆ ਹੈਗਾ ਤਫਤੀਸ਼ ਜਿਹੜੇ ਫੈਕਟ ਸਾਹਮਣੇ ਆਏ ਹੈਗੇ ਨੇ ਉਹਦੇ ਵਿੱਚ ਕੋਈ ਵੀ ਕਮਿਊਨਲ ਐਂਗਲ ਨਹੀਂ ਹੈਗਾ ਉਹਦੇ ਵਿੱਚ ਕੋਈ ਵੀ ਸੈਪਰੇਟਿਸਟ ਐਂਗਲ ਨਹੀਂ ਹੈਗਾ ਦਿਸ ਵਾਸ ਕੰਪਲੀਟਲੀ ਇਹ ਪਰਸਨਲ ਰਾਈਵਲਰੀ ਇਹਨਾਂ ਦਾ ਆਪਸ ਵਿੱਚ ਰੰਜਿਸ਼ ਸੀਗੀ ਜਿਹਦੇ ਕਰਕੇ ਇਹਨੂੰ ਮੌਤ ਦੇ ਘਾਟ ਉਤਾਰਿਆ ਜਿਹੜਾ ਕੇਟੀਐਫ ਦਾ ਲੈਟਰ ਹੈਗਾ ਜਾਂ ਐਸਐਫ ਦੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਸਾਰੀਆਂ ਗੱਲਾਂ ਝੂਠੀਆਂ ਹੈਗੀਆਂ ਨੇ ਇਹ ਇਹਨਾਂ ਦੇ ਦਾਅਵਿਆਂ ਨੂੰ ਵੀ ਸਰਾਸਰ ਖੋਖਲੇ ਜਾਰੀ ਕਰਦੀ ਜੀ ਐਸਐਸਪੀ ਬਠਿੰਡਾ ਜਿਨ੍ਹਾਂ ਨੇ ਪੂਰੀ ਤਫਤੀਸ਼ ਦੇ ਵਿੱਚ ਡੁੰਗਾਈ ਪੂਰੇ ਖੁਲਾਸੇ ਕੀਤੇ ਹੈਗੇ ਕਿ ਕੀ ਮਾਮਲਾ ਸੀਗਾ ਕਿਉਂ ਜਿਹੜਾ ਇਹ ਕਤਲ ਕੀਤੇ ਗਏ ਹੈ ਜੋ ਕਿ ਦੱਸਿਆ ਜਾ ਰਿਹਾ ਕਿ ਉਹ ਕੈਮਰੇ ਦੇ ਸਾਹਮਣੇ ਦੱਸਣ ਵਾਲੇ ਨੇ ਨਿੱਜੀ ਕਾਰਨ ਦੱਸੇ ਜਾ ਰਹੇ ਹੈ ਫਿਲਹਾਲ ਇਸ ਮਾਮਲੇ ਦੇ ਵਿੱਚ ਦੋਸ਼ੀ ਦੇ ਪੁਲਿਸ ਗ੍ਰਿਫਤ ਦੇ ਵਿੱਚ ਆਉਣ ਤੋਂ ਬਾਅਦ ਭਾਰਤੀ ਰੱਖਿਆ ਜਿਹੜੀਆਂ ਏਜੰਸੀਆਂ ਹੈਗੀਆਂ ਭਾਰਤ ਦੀਆਂ ਖੁਫੀਆ ਏਜੰਸੀਆਂ ਦੇ
उत्तरी भारत की जी वी छाउनी है बठिंडा उस चार फौजी जवानों के जो कातल उस फड़िया गया बठिंडा तो डी फाइव चैनल सुखजिंदर मान की रिपोर्ट। निडर हाँ निरपक्ष हाँ आजाद हाँ सच कहां गल करांगे सियासी हवा दी होणगे हुकमराना नूं सिद्धे सवाल सब तो पहला पहुंचावांगे तुहाडे तक सिर्फ सच्ची खबर दसांगे कौन कर रहा है थोड़े ते सबर विदेशां च बैठे पंजाबियां दे हक दी करांगे गल कैनेडा दी हर सियासी खबर लेके आवांगे तुहाडे वल उभरांगे पंजाब दी आवाज बन होणगे हर पहलू ते रोज चर्चे खोलांगे अंदरूनी राज बणांगे बुलंद आवाज खेड सिक्ख्या सेहत खेती दी बात पावांगे हर पिंड हर शहर जावांगे मनोरंजन नाल जुड़े कलाकारां नाल करवावांगे मुलाकात संघर्षां वाली जिंदगी ते मारांगे चाल की ने साडे कानून फर्ज ते अधिकार की करदी है साडी सरकार की है तुहाडी मुश्किल दा हल डी5 चैनल पंजाबी दी कचहरी च होवेगी सिर्फ लोकां दी गल धर्म धरोहर सेहत और संस्कृति की होगी बात अब डी5 चैनल हिंदी भी होगा सर डी5 चैनल पंजाबी अपनी धरती अपने लोक सत श्री अकाल जी मैं हाँ कुलराज रंधावा ते तुसी वेख रहे हो डी5 चैनल पंजाबी जिहड़ा लॉन्च हो चुका है हुण कैनेडा विच।